ਪੁੱਤਰ ਬਹੁਤ ਚੰਗਾ ਗਾ, ਆਪਾਂ ਨੂੰ ਕਹਿ ਕੇ ਦਿੱਤਾ ਬੰਦੇ ਨੇ, ਉਹ ਪ੍ਰਾਹੁਣਾ ਕਰਕੇ ਯਾਰ ਉਹਨਾਂ ਨੇ ਤਾਂ ਦੇ ਤੇ ਆਪਾਂ ਨੂੰ। ਅੱਛਾ, ਆਪਣਾ ਸਾਲਾ ਉੱਥੇ ਰਹਿੰਦਾ ਉਹਨਾਂ ਦੇ ਘਰੇ ਹਨਾ, ਤੇ ਬਾਰੀਆਂ ਖੱਟੀਆਂ ਬੂਰੀਆਂ ਛੱਡਦੇ ਆ ਕਾਲੀ ਨੇ, ਆਹ ਕਬੂਤਰੀ ਘੈਂਟ ਆ ਯਾਰ, ਬਾਰੀ ਕਬੂਤਰ ਸਿਰੇ ਹੀ ਆ ਕੰਮ। ਆਹ ਕਬੂਤਰੀ, ਅੱਛਾ ਇਹ ਨਾਲ ਕਬੂਤਰੀ ਆ, ਕਬੂਤਰੀ ਵੱਡੀ ਕਬੂਤਰੀ ਦਿੱਤੀ ਉਹਨਾਂ ਨੇ ਬੱਚੇ ਤੋਂ, ਜੋੜੀ ਦਿੱਤਾ ਮਿਲਾ ਕੇ ਉਹਨਾਂ ਨੇ। ਕਬੂਤਰੀ ਚਿੱਟੀਆਂ ਦੀ ਆ ਨਾ, ਹਾਂ ਚਿੱਟੀਆਂ ਦੀ ਵੱਡੀ ਕਬੂਤਰੀ ਆ। ਦੇਖ ਬੈੱਡ ਵੀ ਵਧੀਆ ਯਾਰ ਕਬੂਤਰ ਦਾ। ਆਹ ਕਬੂਤਰੀ ਪਹਿਲਾਂ ਲਾਲ ਜੀਨੇ ਨਾਲ ਕਢਾਈ ਸੀ। ਅੱਛਾ, ਹਾਂ ਇਹ ਵੀ ਫੜੀ ਸੀਗੀ ਕਬੂਤਰੀ ਉਹਨਾਂ ਨੇ। ਅੱਛਾ, ਪੈਰ ਜਿਹਦੇ ਠੱਲ ਪਾਈ ਵੀ ਸੀ, ਆਈ ਬਹੁਤ ਚੰਗੀ ਕਬੂਤਰੀ ਹੈ। ਹੁਣ ਆਪਾਂ ਤੈਨੂੰ ਉੱਧਰਲੇ ਫੁੱਟੇ 'ਚ ਦਿਖਾਉਣੇ, ਉੱਧਰ ਸਾਰੀ ਘੈਂਟ ਆ ਬਾਈ ਯਾਰ, ਬਾਈ ਕੋਲ ਵਧੀਆ ਮਿਹਨਤ ਆ ਯਾਰ ਬਾਈ ਦੀ। ਅਤੇ ਆਹ ਬੱਚੇ ਬੈਠੇ ਸਦਰੀ ਤੇ, ਪੀਲੀ ਦੇ ਬਾਈ, ਆਹ ਵੱਡੇ ਕਬੂਤਰ ਬਾਈ। ਹਾਂ ਵੱਡੇ ਕਬੂਤਰ ਆ ਸਾਰੇ, ਉਹ ਪੁੰਨੂ ਵਾਲਾ ਕਬੂਤਰ ਬੈਠਾ ਤਾਂ, ਜਾਂਟੇ ਵਾਲਾ ਇੱਕ ਖੰਭ ਪੂਛ ਕਾਲਾ, ਇਹਦੀ ਬੱਚੇ ਕੱਢੀ ਬੈਠਾ ਤਾਂ ਉਹ। ਅੱਛਾ, ਇਹਦੇ ਨਾਲ ਕਿਹੜੀ ਕਬੂਤਰੀ ਲਾਈ ਵੀ ਆ? ਇਹਦੇ ਨਾਲ ਆਹ ਬੈਠਾ ਕਬੂਤਰ ਮਿੱਤਰੋ, ਜਾਂਟੇ ਵਾਲਿਆਂ ਚੋਂ ਥੱਲੇ ਤਾਰਾਂ ਕਬੂਤਰ ਨੂੰ ਤਾਰ ਲਓ ਵਿੱਚ ਹੋ ਜਾ। ਚੈਨਲ ਸਬਸਕ੍ਰਾਈਬ ਕਰ ਲਿਓ ਮਿੱਤਰੋ, ਜਿੰਨਾ ਭਰਾਵਾਂ ਨੇ ਚੈਨਲ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ। ਹੋਰ ਵੀ ਆਪਾਂ ਤੁਹਾਨੂੰ ਘੈਂਟ ਘੈਂਟ ਨਸਲਾਂ ਦੇ ਕਬੂਤਰ ਦਿਖਾਵਾਂਗੇ ਵਧੀਆ। ਨਹੀਂ ਆ ਬਾਬੇ ਜਾਂਟੇ ਵਾਲਿਆਂ ਚੋਂ ਹਨਾ, ਹਾਂ ਪੂਛ ਕਾਲਾ ਖਾਂਦਾ ਸਹੀ ਹੈ ਯਾਰ। ਪੂਛ ਕਿਆ ਖਾਂਵੇ ਦੀ ਗਿਣੇ ਆ 13 ਗੇ, 13 ਆ, ਹਾਂ ਆ 16 14 ਸਹੀ ਆ। ਇਹ ਕਿੱਥੋਂ ਆਏ ਕਬੂਤਰ ਤੇਰੇ ਕੋਲ? ਇਹ ਕਬੂਤਰ ਤਾਂ ਆਪਣੇ ਕੋਲ 7 ਸਾਲ ਹੋ ਗਏ। ਹਾਂ ਬੱਚੇ ਬੱਚੇ ਲਏ ਫੜਿਆ ਸੀਗਾ ਕਬੂਤਰ, ਹਾਂ ਹਾਂ ਇਹਦੇ ਬੱਚੇ ਪੂਰੇ ਡਾਬੇ ਆ, 2 ਕਢਾਏ ਸੀਗੇ ਮੈਂ ਨਿਕਲ ਗਏ ਸੀਗੇ। ਤੇ ਆਹ ਕਬੂਤਰ ਲਾਲ ਸਰਾ ਖੱਟੀਆਂ ਦਾ ਲਾਲ ਸਰਾ, ਇਹਦਾ ਪਿਓ ਸੰਘੇੜੇ ਜਿੱਤਿਆ ਸੀਗਾ। ਅੱਛਾ, ਇਹ ਹਬੀਬ ਨੇ ਮੈਨੂੰ ਦੇਣੇ ਆਪਾਂ ਨੂੰ। ਅੱਛਾ, ਇਹ ਵੀ ਕਬੂਤਰ ਬੜਾ ਚੰਗਾ ਗਾ, ਇਹਦੇ ਆਪਾਂ ਬਚਾ ਕਢਾਇਆ। ਇਹ ਡੱਕਿਆਂ ਵਾਲਾ ਪੈਰਾਂ ਦੀ ਦਿਖਾਈ, ਇਹਨੇ 2 ਸਾਲਾਂ ਬਾਅਦ ਤੋਂ ਕੱਢਿਆ ਬਚਾ ਆਪਣੇ ਕੋਲੇ, ਹੁਣ ਪੂਰੇ 2 ਸਾਲਾਂ ਬਾਅਦ। ਮਤਲਬ ਕਿ ਪਹਿਲਾਂ ਫਿਰ ਕਬੂਤਰੀ ਨੂੰ ਲਾਈ ਦੇਣਾ, ਪਹਿਲਾਂ ਆਪ ਘਰੇ ਨਹੀਂ ਇਹਨੇ ਆਂਡੇ। ਅੱਛਾ, ਤਰਾ ਇਹ ਕਬੂਤਰੀ ਲਾਈ ਇਹਦੇ ਨਾਲ ਆਪਾਂ, ਆਹ ਬੱਚਾ ਕੱਢਿਆ ਇਹਨੇ ਹੁਣ ਪਹਿਲੀ ਵਾਰੀ ਆ ਲਾਲ ਜੀ ਨਾਲ। ਹਾਂ ਕੀ ਬਾਤ ਹੈ, 2 ਸਾਲਾਂ ਬਾਅਦ ਤੋਂ ਕੱਢਿਆ। ਆਹ ਕਬੂਤਰ ਰੱਦਾ ਹੋਰ ਜਿੱਤਿਆ ਸੀਗਾ, ਖੱਟੀਆਂ ਦਾ ਮਸੂਰੇ ਦੇ ਚਾਨਣ ਜਾ ਪੈ ਜੂ ਘੱਟੂ। ਆਹ ਕਬੂਤਰ, ਅੱਛਾ ਇਹ ਦੱਦਾ ਹੋਰ, ਦੱਦਾ ਹੋਰ ਜਿੱਤਿਆ ਸੀਗਾ। ਅੱਛਾ ਤੂੰ ਕੱਢਿਆ ਸੀ ਉੱਥੇ, ਇਹਦਾ ਇਹਦਾ ਆਪਾਂ ਇਹਦੀ ਬੱਚੇ ਛੱਡਦੇ ਹਾਂ ਬਾਜੀ ਦੇ ਵੱਧ। ਠੀਕ ਆ, ਮੇਰੇ ਮਾਮੇ ਨੇ ਦਿੱਤਾ ਸੀ ਆਪਾਂ ਨੂੰ ਕਹਿ ਯਾਰ।